ਚੱਲੂਗਾ ਜਾਂ ਨਹੀਂ ਚੱਲੂਗਾ ਕੰਮ, ਕਿਉਂਕਿ ਕੋਰਸ ਵੀ ਖਤਮ ਹੋ ਗਿਆ, ਪੈਸੇ ਜਿਹੜੇ ਸੀ ਮੇਰੇ ਉਹ ਵੀ ਖਤਮ ਹੋ ਗਏ, ਜੋ ਬਜਟ ਸੀਗਾ ਮੇਰਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦਾ। ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਤੁਹਾਨੂੰ ਮੇਰਾ ਪਹਿਲਾ ਪੋਡਕਾਸਟ ਪਸੰਦ ਆਇਆ ਹੋਊਗਾ। ਅੱਜ ਆਪਾਂ ਰਜਿਸਟਰ ਕਰਨ ਲੱਗੇ ਹਾਂ ਸੈਕਿੰਡ ਪੋਡਕਾਸਟ, ਤੇ ਇਸ ਪੋਡਕਾਸਟ ਦਾ ਜਿਹੜਾ ਟੌਪਿਕ ਆ ਉਹ ਹੈਗਾ ਆ ਮੇਕਅਪ ਮੈਂ ਕਿੱਦਾਂ ਸਟਾਰਟ ਕੀਤਾ, ਕਿਉਂਕਿ ਇਹਦੇ ਬਾਰੇ ਕਾਫੀ ਲੋਕਾਂ ਨੂੰ ਇੰਟਰਸਟ ਆ, ਬਹੁਤ ਲੋਕੀ ਜਾਣਨਾ ਚਾਹੁੰਦੇ ਆ, ਮੈਨੂੰ ਮੈਸੇਜ ਵੀ ਬਹੁਤ ਆਉਂਦੇ ਆ। ਸੋ ਮੈਂ ਸੋਚਿਆ ਕਿ ਇਹ ਸਾਰਿਆਂ ਦੇ ਅੱਜ ਡਾਊਟ ਕਲੀਅਰ ਕੀਤੇ ਜਾਣ। ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਜਦੋਂ ਮੈਂ ਛੋਟੀ ਸੀ ਨਾ, ਮੈਨੂੰ ਹਮੇਸ਼ਾ ਸ਼ੌਂਕ ਰਹਿੰਦਾ ਸੀਗਾ ਕਿ ਯਾਰ ਮੈਂ ਆਪਣੀ ਜ਼ਿੰਦਗੀ 'ਚ ਕੁਛ ਕਰਾਂ ਜਿਹਦੇ ਕਰਕੇ ਲੋਕੀ ਮੈਨੂੰ ਮੇਰੇ ਨਾਮ ਦੇ ਨਾਲ ਜਾਣਨ। ਫਿਰ ਬਾਅਦ ਵਿੱਚ ਮੈਂ ਹੌਲੀ ਹੌਲੀ ਵੱਡੀ ਹੋ ਗਈ ਤੇ ਫਿਰ ਅਸੀਂ ਇਟਲੀ ਦੇ ਵਿੱਚ ਸ਼ਿਫਟ ਹੋ ਗਏ। ਜਦੋਂ ਅਸੀਂ ਇੱਥੇ ਸ਼ਿਫਟ ਹੋਏ, ਤੁਹਾਨੂੰ ਮੈਂ ਦੱਸਿਆ ਸੀ ਕਿ ਮੈਨੂੰ ਲੈਂਗੁਏਜ ਨਹੀਂ ਸੀ ਆਉਂਦੀ। ਸੁਪਨਾ ਮੈਂ ਲੈਂਦੀ ਹੁੰਦੀ ਸੀ ਕਿ ਮੈਂ ਕੁਛ ਕਰਨਾ ਆ ਮੇਰੇ ਨਾਮ ਤੋਂ, ਮੈਨੂੰ ਕੋਈ ਜਾਣੇ, ਮੈਂ ਇਹ ਚੀਜ਼ ਚਾਹੁੰਦੀ ਸੀ। ਤੇ ਉਹ ਵਾਲੀ ਮੈਨੂੰ ਟੁੱਟਦੀ ਜਿਹੀ ਦਿਸਣ ਲੱਗ ਗਈ, ਕਿਉਂਕਿ ਮੈਨੂੰ ਲੈਂਗੁਏਜ ਹੀ ਨਹੀਂ ਸੀ ਆਉਂਦੀ, ਮੈਨੂੰ ਕਿਸੇ ਨਾਲ ਗੱਲ ਨਹੀਂ ਸੀ ਕਰਨੀ ਆਉਂਦੀ। ਮੈਂ ਕਿਹਾ ਯਾਰ ਮੈਂ ਇੱਥੇ ਤਾਂ ਕੁਛ ਵੀ ਨਹੀਂ ਕਰ ਸਕਦੀ ਇੱਦਾਂ ਦਾ। ਫਿਰ ਹੌਲੀ ਹੌਲੀ ਜਦੋਂ ਮੈਂ ਸਕੂਲ ਸਟਾਰਟ ਕੀਤਾ, ਮੇਰੇ ਵਿੱਚ ਦੁਬਾਰਾ ਕੌਨਫੀਡੈਂਸ ਆਉਣ ਲੱਗ ਗਿਆ, ਬਟ ਮੈਨੂੰ ਫਿਰ ਵੀ ਨਹੀਂ ਸੀ ਪਤਾ ਮੈਂ ਕੀ ਕਰਨਾ ਚਾਹੁੰਦੀ ਹਾਂ। ਮੈਨੂੰ ਕੋਈ ਆਈਡੀਆ ਨਹੀਂ ਸੀ। ਕਈ ਕਹਿੰਦੇ ਆ ਨਾ ਲੋਕ, ਤੁਹਾਨੂੰ ਪਤਾ ਲੱਗ ਜਾਂਦਾ ਛੋਟੇ ਹੁੰਦੇ ਤੋਂ ਤੁਸੀਂ ਕੀ ਕਰਨਾ ਚਾਹੁੰਦੇ ਆ। ਮੈਨੂੰ ਕੋਈ ਆਈਡੀਆ ਨਹੀਂ ਸੀ ਕਿ ਮੈਂ ਇਸ ਫੀਲਡ ਦੇ ਵਿੱਚ ਜਾਊਂਗੀ ਕਦੀ। ਮੈਂ ਸਕੂਲ ਜਾਣਾ ਸਟਾਰਟ ਕਰਤਾ, ਫਿਰ ਬਾਅਦ ਵਿੱਚ ਕੰਮ ਕਰਨਾ ਸਟਾਰਟ ਕਰਤਾ। ਸੋ ਮੈਂ ਰੈਸਟੋਰੈਂਟ 'ਚ ਕੰਮ ਕੀਤਾ, ਮੈਂ ਆਫਿਸ ਦੇ ਵਿੱਚ ਕੰਮ ਕੀਤਾ ਮੈਂ ਥੋੜਾ ਚਿਰ ਕੰਮ ਕਰਦੀ ਸੀ ਕੋਈ, ਫਿਰ ਮੈਂ ਚੇਂਜ ਕਰ ਦਿੰਦੀ ਸੀ, ਕਿਉਂਕਿ ਮੈਂ ਥੋੜੇ ਚਿਰ ਬਾਅਦ ਬੋਰ ਹੋ ਜਾਂਦੀ ਇੱਕ ਚੀਜ਼ ਤੋਂ। ਸੋ ਮੈਂ ਇੱਦਾਂ ਕਰਦੀ ਸੀ, ਮੈਂ ਥੋੜਾ ਚਿਰ ਇੱਕ ਜਗ੍ਹਾ ਕੰਮ ਕਰਦੀ ਸੀ, ਫਿਰ ਮੈਂ ਛੱਡ ਦਿੰਦੀ ਸੀ, ਫਿਰ ਮੈਂ ਕੋਈ ਹੋਰ ਉਹਦੇ ਤੋਂ ਥੋੜਾ ਅਲੱਗ ਕੰਮ ਲੱਭ ਲੈਂਦੀ ਸੀ। ਫਿਰ ਜਦੋਂ ਮੈਂ ਆਫਿਸ ਦਾ ਕੰਮ ਛੱਡਿਆ ਤੇ ਫਿਰ ਮੈਂ ਰੈਸਟੋਰੈਂਟ ਦੇ ਵਿੱਚ ਪੇਦਿਨ ਏਰੀਆ ਦੇ ਵਿੱਚ ਲੱਗ ਗਈ। ਤੇ ਉੱਥੇ ਮੇਰੇ ਜਿਹੜੇ ਕੋਲੇਗੇ ਸੀ ਉਹਨਾਂ ਨਾਲ ਮੇਰੀ ਬਹੁਤ ਜ਼ਿਆਦਾ ਬਣਦੀ ਸੀਗੀ। ਮਤਲਬ ਮੈਂ ਉੱਥੇ ਪਾਰਟ ਟਾਈਮ ਕਰਦੀ ਸੀ, ਮੇਰੀ ਸਟੀਪੈਂਡੀਓ ਵਧੀਆ ਸੀਗੀ, ਤੇ ਮੈਂ ਪੂਰਾ ਹਫਤਾ ਚਿੱਲ ਮਾਰਦੀ ਹੁੰਦੀ ਸੀ। 4 ਘੰਟੇ ਲਾ ਕੇ ਕੰਮ ਘਰ ਆ ਜਾਣਾ, 2-3 ਛੁੱਟੀਆਂ ਹੋਣੀਆਂ, ਮਤਲਬ ਮੈਂ ਪੂਰੀ ਚਿੱਲ ਮਾਰਦੀ ਸੀ। ਤੇ ਔਰ ਮੈਂ ਕਦੀ ਏਦਾਂ ਸੋਚਿਆ ਵੀ ਨਹੀਂ ਸੀ ਕੰਮ ਛੱਡਦਾ ਜਾਂ ਮੈਂ ਕੁਛ ਹੋਰ ਕਰਨਾ ਚਾਹੁੰਦੀ ਹਾਂ। ਕਿਤੇ ਮੇਰੇ ਦਿਮਾਗ ਦੇ ਵਿੱਚ ਥੋਟ ਆਉਂਦੀ ਸੀ ਕਿ ਯਾਰ ਮੈਂ ਕੁਛ ਕਰਨਾ ਚਾਹੁੰਦੀ ਸੀ, ਬਟ ਐਟ ਦਾ ਐਂਡ ਮੈਂ ਕੁਛ ਵੀ ਨਹੀਂ ਕਰ ਪਾਈ ਬਟ ਫਿਰ ਵਿੱਚ ਮੈਨੂੰ ਇਹ ਵੀ ਹੋ ਗਿਆ ਸੀ ਕਿ ਯਾਰ ਠੀਕ ਹੈ, ਇੱਥੇ ਤੂੰ ਆ ਕੇ ਮਤਲਬ ਜੇ ਤੂੰ ਕੰਮ ਕਰ ਰਹੀ ਆ, ਕਿਉਂਕਿ ਜਦੋਂ ਮੈਂ ਆਈ ਸੀ ਕਿ ਜੋ ਮੇਰੇ ਹਾਲਾਤ ਸੀ ਕਿ ਮੈਨੂੰ ਬਿਲਕੁਲ ਹੀ ਇਟਾਲੀਅਨ ਨਹੀਂ ਬੋਲਣੀ ਆਉਂਦੀ ਸੀ। ਉਹ ਜਿਹੜਾ ਮੈਂ ਕੰਮ ਕਰਦੀ ਪਈ ਸੀਗੀ ਪੇਦਿਨ ਏਰੀਆ ਵਿੱਚ, ਮੇਰੇ ਲਈ ਉਹ ਵੀ ਇੱਕ ਵਧੀਆ ਅਚੀਵਮੈਂਟ। ਸੋ ਮੈਂ ਕਹਿੰਦੀ ਸੀ ਚੱਲ ਕੋਈ ਨਾ ਕਿਰਨ, ਤੂੰ ਇਹ ਤਾਂ ਅਚੀਵ ਕਰ ਲਿਆ ਕਿ ਤੂੰ ਐਟਲੀਸਟ ਇਟਾਲੀਅਨ ਆਉਂਦੀ ਆ ਤੈਨੂੰ ਬੋਲਣੀ, ਤੂੰ ਕੰਮ ਕਰਦੀ ਪਈ ਆ, ਤੂੰ ਕਿਸੇ ਤੇ ਡਿਪੈਂਡ ਨਹੀਂ ਹੈਗੀ, ਆਪਣੇ ਘਰਦਿਆਂ ਤੇ ਡਿਪੈਂਡ ਨਹੀਂ ਹੈਗੀ, ਆਪਣਾ ਕਮਾਉਂਦੀ ਪਈ ਆ, ਬਲਾ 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 ਜੋ ਵੀ ਆਪਾਂ ਸੋਚਦੀ ਆ ਇੱਕ ਦਿਨ ਮੈਂ ਤੇ ਮੇਰੀ ਇੱਕ ਕੋਲੇਗਾ ਦੀਨੇ ਬਣਾਉਣ ਡਈਆਂ, ਦੋਨੋਂ ਜਾਣੀਆਂ ਕਿਚਨ ਦੇ ਵਿੱਚ। ਮੈਨੂੰ ਕਹਿੰਦੀ ਕਿਰਨ ਤੂੰ ਫਿਊਚਰ ਬਾਰੇ ਕੀ ਸੋਚਿਆ? ਤੇ ਮੈਂ ਉਹਦੇ ਵੱਲ ਏਦਾਂ ਘੁੰਮੀ, ਮੈਂ ਕਿਹਾ ਮੈਂ ਕੁਛ ਵੀ ਨਹੀਂ ਸੋਚਿਆ। ਕਹਿੰਦੀ ਤੂੰ ਕੁਛ ਸੋਚਿਆ ਨਹੀਂ ਫਿਊਚਰ ਬਾਰੇ? ਮੈਂ ਕਿਹਾ ਨਹੀਂ ਯਾਰ ਮੈਂ ਕੁਛ ਵੀ ਨਹੀਂ ਸੋਚਿਆ ਫਿਊਚਰ ਬਾਰੇ। ਕਹਿੰਦੀ ਤੂੰ ਕੋਈ ਹੋਰ ਕੰਮ ਨਹੀਂ ਕਰਨਾ ਚਾਹੁੰਦੀ, ਤੂੰ ਸਾਰੀ ਉਮਰ ਇੱਥੇ ਪੇਦੀਨੇ ਬਣਾਉਣੇ ਆ? ਯਾਰ ਜਦੋਂ ਉਹਨੇ ਇਹ ਵਾਲੀ ਗੱਲ ਕਹੀ ਮੈਨੂੰ ਕਿ ਤੂੰ ਸਾਰੀ ਉਮਰ ਇੱਥੇ ਪੇਦੀਨੇ ਬਣਾਉਣੀ ਆ, ਉੱਥੋਂ ਮੇਰਾ ਦਿਮਾਗ ਥੋੜਾ ਏਦਾਂ ਹੋ ਗਿਆ। ਮੈਂ ਕਿਹਾ ਯਾਰ ਗੱਲ ਤਾਂ ਸਾਰੀ ਇਹਦੀ ਸਹੀ ਹੈ, ਵੈਸੇ ਮੈਂ ਸਾਰੀ ਉਮਰ ਪੇਦੀਨੇ ਥੋੜੀ ਨਾ ਬਣਾਈ ਜਾਊਂਗੀ, ਮੈਂ ਤਾਂ ਮਤਲਬ ਕੁਛ ਕਰਨਾ ਚਾਹੁੰਦੀ ਸੀ ਜ਼ਿੰਦਗੀ ਦੇ ਵਿੱਚ। ਮੈਂ ਉਹਨੂੰ ਏਦਾਂ ਕਿਹਾ, ਮੈਂ ਕਿਹਾ ਫਿਲਹਾਲ ਲਈ ਤਾਂ ਮੈਂ ਕੁਝ ਨਹੀਂ ਸੋਚਿਆ ਕਰਨ ਵਾਸਤੇ, ਪਤਾ ਨਹੀਂ ਮੈਂ ਕਿਹਾ ਮੈਨੂੰ, ਪਰ ਅੰਦਰੋਂ ਅੰਦਰੀ ਮੈਨੂੰ ਇਹ ਵਾਲੀ ਚੀਜ਼ ਨੇ ਮੈਨੂੰ ਰਿਅਲਾਈਜ਼ ਕਰਾਇਆ ਕਿ ਤੂੰ ਕੁਝ ਹੋਰ ਵੀ ਕਰ ਸਕਦੀ ਆ ਆਪਣੀ ਜ਼ਿੰਦਗੀ ਦੇ ਵਿੱਚ। ਦੈਨ ਫਿਰ ਮੈਂ ਕਿਹਾ ਯਾਰ ਮੈਂ ਕੁਝ ਆਪਣਾ ਕੀ ਕਰਾਂ। ਫਿਰ ਮੈਂ ਸਰਚ ਕਰਨ ਲੱਗ ਗਈ ਮੈਂ ਕਿਹੜਾ ਕੰਮ ਕਰ ਸਕਦੀ ਆ। ਓਬਵੀਅਸਲੀ ਹੁਣ ਮੇਰੇ ਤੋਂ ਰੈਸਟੋਰੈਂਟ ਜਾਂ ਵੱਡੀਆਂ ਚੀਜ਼ਾਂ ਖੋਲਣ ਲਈ ਤਾਂ ਪੈਸੇ ਹੈ ਨਹੀਂ ਸੀਗੇ, ਤੋਂ ਕਰਨਾ ਵੀ ਕੁਝ ਛੋਟਾ ਮੋਟਾ ਸਟਾਰਟ ਕਰਨਾ ਪੈਣਾ ਸੀਗਾ, ਬਜਟ ਵੀ ਇੰਨਾ ਵੱਡਾ ਹੈ ਨਹੀਂ ਸੀ। ਮੈਂ ਸੋਚੀ ਜਾਵਾਂ ਯਾਰ ਮੈਂ ਕੀ ਕਰਾਂ। ਫਿਰ ਪਤਾ ਨਹੀਂ ਜਦੋਂ ਮੈਂ ਸਕੂਲ ਜਾਂਦੀ ਹੁੰਦੀ ਸੀ, ਜਦੋਂ ਮੈਂ ਇੰਡੀਆ ਵੀ ਹੁੰਦੀ ਸੀ ਮੇਕਅਪ ਕਰਨ ਦਾ ਸ਼ੌਂਕ ਹੁੰਦਾ ਸੀਗਾ, ਤਾਂ ਮੈਨੂੰ ਇਹ ਵਾਲੀ ਚੀਜ਼ ਸ਼ੁਰੂ ਤੋਂ ਹੀ ਪਸੰਦ ਆ। ਸਰਚ ਕਰਨ ਲੱਗ ਗਈ ਯਾਰ ਕਿ ਮੈਂ ਕਿਹੜਾ ਕੰਮ ਸਟਾਰਟ ਕਰਾਂ। ਕੁਦਰਤੀ ਫੀਡ ਦੇ ਵਿੱਚ ਕਿਸੇ ਨੇ ਕਿਸੇ ਦਾ ਬ੍ਰਾਈਡਲ ਮੇਕਅਪ ਕੀਤਾ ਸੀਗਾ, ਤੇ ਮੈਂ ਉਹਦਾ ਬ੍ਰਾਈਡਲ ਮੇਕਅਪ ਦੇਖਿਆ ਤੇ ਮੈਂ ਕਿਹਾ ਬਹੁਤ ਗੰਦਾ ਬ੍ਰਾਈਡਲ ਮੇਕਅਪ ਸੀਗਾ ਕਿ ਯਾਰ ਕਿੰਨਾ ਜਿਹਨੇ ਵੀ ਕੀਤਾ ਮੇਕਅਪ, ਮੈਂ ਕਿਹਾ ਕਿੰਨਾ ਗੰਦਾ ਮੇਕਅਪ ਕੀਤਾ। ਇੰਡੀਆ ਇੰਨਾ ਸੋਹਣਾ ਮੇਕਅਪ ਕਰਦੇ ਆ, ਇਹ ਕਿੱਦਾਂ ਦਾ ਮੇਕਅਪ ਕੀਤਾ ਹੈ। ਸਰਚ ਕਰਨ ਗਈ ਕਿ ਮੇਕਅਪ ਆਰਟਿਸਟ ਮਤਲਬ ਇੰਡੀਅਨ ਮੇਕਅਪ ਆਰਟਿਸਟ ਕਿੰਨੇ ਆ ਇੱਥੇ ਇਟਲੀ ਦੇ ਵਿੱਚ। ਤਾਂ ਉਦੋਂ ਸਿਰਫ ਇੱਕ ਕੁੜੀ ਸੀਗੀ ਜਿਹਦਾ ਪੇਜ ਸੀ ਜਿਹੜਾ ਥੋੜਾ ਠੀਕ ਮੇਕਅਪ ਕਰਦੀ ਸੀਗੀ, ਤੇ ਮੈਂ ਉਹਦਾ ਪੇਜ ਦੇਖਿਆ, ਮੈਂ ਕਿਹਾ ਯਾਰ ਇਹ ਵੀ ਉਹ ਨਹੀਂ ਚੀਜ਼ ਕਰਦੀ ਵੀ ਜੋ ਮੈਂ ਕਰਨਾ ਚਾਹੁੰਦੀ ਆ ਬਸ ਉਹ ਵਾਲੀ ਚੀਜ਼ ਤੋਂ ਮੈਂ ਡਿਸਾਈਡ ਕੀਤੀ ਕਿ ਮੈਂ ਇਹ ਵਾਲੀ ਲਾਈਨ ਚੂਜ਼ ਕਰਨੀ ਆ। ਜਦੋਂ ਮੇਰੇ ਦਿਮਾਗ ਦੇ ਵਿੱਚ ਇਹ ਵਾਲੀ ਗੱਲ ਆਈ ਮੇਕਅਪ ਵਾਲੀ, ਫਿਰ ਮੈਂ ਇੰਦਰ ਨਾਲ ਗੱਲ ਕੀਤੀ, ਮੈਂ ਕਿਹਾ ਇੰਦਰ ਏਦਾਂ ਕਰਕੇ ਕਿ ਮੈਂ ਮੇਕਅਪ ਦਾ ਸੋਚਦੀ ਪਈ ਕਰਨ ਵਾਸਤੇ। ਤੇ ਇੰਦਰ ਮੈਨੂੰ ਕਹਿੰਦਾ ਚੱਲ ਠੀਕ ਹੈ ਤੂੰ ਸਕੂਲ ਵਗੈਰਾ ਸਰਚ ਕਰਨੇ ਸਟਾਰਟ ਕਰ। ਫਿਰ ਮੈਂ ਕਦੀ ਵੇਰੋਨਾ ਗਈ, ਕਦੀ ਮੈਂ ਸੀਮਾਂਤੋਵਾ ਗਏ ਇਕੱਠੇ, ਫਿਰ ਅਸੀਂ ਮਿਲਾਨ ਗਏ, BCM ਜਿੱਥੇ ਮੈਂ ਬਾਅਦ ਚੋਂ ਨਹੀਂ ਸਕੂਲ ਕੋਰਸ ਕੀਤਾ। ਜਿਹੜਾ BCM ਸਕੂਲ ਆ ਇਹ ਮੇਰੇ ਨਾਲ ਮੇਰੀ ਕੋਲੇਗਾ ਕੰਮ ਕਰਦੀ ਹੈ, ਤੇ ਉਹਨੇ ਕੀਤਾ ਸੀ ਉੱਥੇ ਕੋਰਸ। ਉਹਨੇ ਮੈਨੂੰ ਇੱਦਾਂ ਗੱਲਾਂ 'ਚ ਮੈਂ ਕਿਹਾ ਯਾਰ ਮੈਂ ਇੱਦਾਂ ਕਰਕੇ ਮੇਕਅਪ ਦਾ ਕੋਰਸ ਕਰਨਾ ਚਾਹੁੰਦੀ, ਬਟ ਮੈਨੂੰ ਪਤਾ ਨਹੀਂ ਮੈਂ ਕਿਹੜਾ ਸਟਾਰਟ ਕਰਾਂ। ਤੇ ਫਿਰ ਉਹ ਮੈਨੂੰ ਕਹਿੰਦੀ ਕਿਰਨ ਤੂੰ BCM ਕਰ ਲੈ, ਮੈਂ ਉਹ ਕੀਤਾ ਸੀਗਾ ਤੇ ਮਿਸ਼ਨ ਤਰਵਾਤਾ ਬੇਨ ਹੈ। ਮੈਂ ਕਿਹਾ ਚੱਲ ਠੀਕ ਹੈ ਮੈਂ BCM ਕਰ ਲੈਂਦੀ ਹਾਂ।
ਮੈਂ ਕਿਹਾ ਪਰ ਮੈਂ ਪਹਿਲਾਂ ਇਨਫੋਰਮੇਸ਼ਨ ਲੈ ਕੇ ਆਉਂਦੀ ਹਾਂ। ਫਿਰ ਮੈਂ ਤੇ ਇੰਦਰ ਮਿਲਾਨਗੇ BGM, ਉਹਨਾਂ ਨੇ ਸਾਰਾ ਸਾਨੂੰ ਸਕੂਲ ਘੁਮਾਇਆ, ਸਾਰੀ ਡਿਟੇਲ ਵਗੈਰਾ ਦੱਸੀ। ਤੇ ਜਿਹੜੇ ਸਕੂਲ ਮੈਂ ਦੇਖੇ ਸੀਗੇ ਵਿਰੋਨਾ ਤੇ ਮਾਨਤੋਵਾ, ਉਹਦੇ ਨਾਲੋਂ ਜ਼ਿਆਦਾ ਬੈਟਰ ਮੈਨੂੰ BGM ਲੱਗਾ, ਕਿਉਂਕਿ ਉਹਦੇ ਵਿੱਚ ਹੇਅਰ ਸਟਾਈਲਿੰਗ ਵੀ ਸੀਗੀ। ਜਿਹੜੇ ਵਿਰੋਨਾ ਤੇ ਮਾਨਤੋਵਾ ਸੀ ਉਹਨਾਂ ਵਿੱਚ ਸਿਰਫ ਮੇਕਅਪ ਸੀਗਾ। ਤੇ ਮੈਂ ਕਿਹਾ ਕਿ ਹੁਣ ਜੇ ਮੈਂ ਬ੍ਰਾਈਡਲ ਕਰਨ ਜਾਊਂਗੀ ਮੈਨੂੰ ਬਾਲਾਂ ਦਾ ਵੀ ਕਰਨਾ ਆਉਣਾ ਚਾਹੀਦਾ, ਮੈਂ ਇਕੱਲਾ ਮੇਕਅਪ ਥੋੜੀ ਨਾ ਕਰ ਸਕਦੀ ਹਾਂ। BGM ਦੇ ਵਿੱਚ ਜਾ ਕੇ ਐਡਮਿਸ਼ਨ ਲਈ। ਉਦੋਂ ਮੈਂ ਪੀਏਦੀਨ ਏਰੀਆ ਦੇ ਵਿੱਚ ਕੰਮ ਕਰਦੀ ਸੀਗੀ, ਤੇ ਮੈਂ ਜਿੰਨਾ ਚਿਰ ਮੇਰਾ ਸਕੂਲ ਖਤਮ ਨਹੀਂ ਹੋ ਜਾਂਦਾ ਸੀ ਨਾ, ਮੈਂ ਕੰਮ ਨਹੀਂ ਛੱਡਣਾ ਚਾਹੁੰਦੀ ਸੀ, ਕਿਉਂਕਿ ਫਿਰ ਮੈਂ ਫੀਸ ਕਿੱਥੋਂ ਪੇ ਕਰਨੀ ਸੀ ਨਾ। ਔਰ ਜਦੋਂ ਮੈਂ ਸਕੂਲ ਸਟਾਰਟ ਕੀਤਾ, ਰਿਸਪੋਂਸਿਬਿਲਿਟੀ ਸੀ ਉਹਨੂੰ, ਮੈਂ ਕਿਹਾ ਕਿ ਮੈਨੂੰ ਹਰ ਇੱਕ ਦਿਨ ਜਾਂਦੀ ਸੀ ਮੈਂ ਹਫਤੇ ਵਿੱਚ ਸਕੂਲ। ਮੈਂ ਕਿਹਾ ਮੈਨੂੰ ਹਰ ਮਰਤੇ ਦੀ ਖਣੀ ਲੂਣੇ ਦੀ ਸੀ, ਖਣੀ ਮਰਤੇ ਦੀ ਮੈਨੂੰ ਹੁਣ ਯਾਦ ਨਹੀਂ ਦੇਣ। ਮੈਂ ਕਿਹਾ ਮੈਨੂੰ ਲੀਬਰੋ ਚਾਹੀਦਾ, ਕਿਉਂਕਿ ਮੈਂ ਕੋਰਸ ਕਰਨਾ। ਉਹਨੇ ਮੈਨੂੰ ਛੁੱਟੀ ਕਰਤੀ, ਫਿਕਸ ਕਰਤੀ ਛੁੱਟੀ 1 ਸਾਲ ਦੀ। ਤੇ ਮੈਂ ਫਿਰ ਸਕੂਲ ਸਟਾਰਟ ਕਰਤਾ। ਜਿੱਦਾਂ ਹੀ ਮੈਂ ਸਕੂਲ ਸਟਾਰਟ ਕੀਤਾ ਜਾਣਾ, ਸਾਡੇ ਕੰਮ ਦੇ ਵਿੱਚ 3 ਜਾਣੇ ਕੰਮ ਛੱਡ ਕੇ ਚਲੇ ਗਏ। ਅਸੀਂ ਉਹ 3 ਜਾਣਿਆਂ ਦੇ ਨਾਲ ਵੀ ਅਸੀਂ ਘੱਟ ਹੁੰਦੇ ਸੀਗੇ। ਸੋ ਤੁਸੀਂ ਇਮੈਜਿਨ ਕਰੋ, ਉਹ 3 ਜਾਣੇ ਕੰਮ ਛੱਡ ਕੇ ਚਲ ਗਏ। ਮੈਂ ਕਿੱਥੇ ਪਾਰਟ ਟਾਈਮ ਕਰਦੀ ਸੀਗੀ, ਕਿੱਥੇ ਮੈਂ 50 ਘੰਟੇ 55 ਘੰਟੇ ਹਫਤੇ ਦੇ ਕਰਨ ਲੱਗ ਗਈ। ਔਰ ਮੇਰੀ ਇੱਕੋ ਰਿਪੋਜ਼ੋ ਹੁੰਦੀ ਸੀ, ਕਿਉਂਕਿ ਪਹਿਲਾਂ ਸਾਡੀਆਂ 2 ਰਿਪੋਜ਼ੀ 3 ਰਿਪੋਜ਼ੀ ਹੁੰਦੀ ਸੀ। ਬਟ ਕਿਉਂਕਿ ਜਦੋਂ ਫਿਰ ਉਹ 3 ਬੰਦੇ ਘੱਟ ਗਏ ਤਾਂ ਉਹਨਾਂ ਨੇ ਰਿਪੋਜ਼ੀ 1 ਹੀ ਦੇਣ ਲੱਗ ਗਏ ਸਾਰਿਆਂ ਨੂੰ, ਕਿਉਂਕਿ ਫਿਰ ਵਾਰੀ ਨਹੀਂ ਸੀ ਆਉਂਦੀ ਕਿਸੇ ਹੋਰ ਦੀ ਰਿਪੋਜ਼ੋ ਕਰਨ। ਮੈਂ ਕਿਹਾ ਚੱਲ ਠੀਕ ਆ, 2-3 ਮਹੀਨੇ ਇੱਦਾਂ ਚੱਲੂਗਾ, ਪੂਰਾ ਸਾਲ ਥੋੜੀ ਨਾ ਇੱਦਾਂ ਚੱਲੂਗਾ, ਹੈ ਨਾ। ਮੈਂ ਸੋਚ ਕੇ ਮੈਂ ਕਿਹਾ ਠੀਕ ਹੈ ਚੱਲ ਕੋਈ ਨਾ, ਮੈਂ ਕਰੀ ਜਾਂਦੀ ਹਾਂ। ਮੈਂ ਕੰਮ ਛੱਡ ਹੀ ਨਹੀਂ ਸਕਦੀ ਸੀ। 50 ਘੰਟੇ ਮੈਂ ਉੱਥੇ ਪੀਏਦੀਨ ਏਰੀਆ 'ਚ ਕੰਮ ਕਰਨਾ। ਇੱਕ ਮੈਨੂੰ ਸਿਰਫ ਛੁੱਟੀ ਹੁੰਦੀ ਸੀ, ਉਹਦੇ ਵਿੱਚ ਵੀ ਮੈਂ ਸਵੇਰ ਨੂੰ 4 ਵਜੇ ਉੱਠਣਾ, 5 ਵਜੇ ਮੈਂ ਮਾਨਤੋਵਾ ਪਹੁੰਚਣਾ। 5 ਵਜੇ ਦੀ ਟ੍ਰੇਨ ਹੁੰਦੀ ਸੀਗੀ, 2 ਘੰਟੇ ਮੈਨੂੰ ਲੱਗਦੇ ਸੀਗੇ ਉੱਥੋਂ ਮਾਨਤੋਵੇ ਤੋਂ ਮਿਲਾਨ ਪਹੁੰਚਣ ਲਈ। ਫਿਰ ਉਸ ਤੋਂ ਬਾਅਦ ਅੱਗੇ ਅੱਧੇ ਘੰਟੇ ਦਾ ਹੋਰ ਰਸਤਾ ਸੀਗਾ ਮੈਟਰੋ ਵਗੈਰਾ ਦੇ ਵਿੱਚ। ਸੋ ਮੈਨੂੰ ਮੈਂ ਸਵੇਰ ਨੂੰ 4 ਵਜੇ ਉੱਠਦੀ ਸੀ, ਤਾਂ ਮੈਂ ਫਿਰ 8:30 ਵਜੇ 9 ਵਜੇ ਪਹੁੰਚਦੀ ਸੀ ਸਕੂਲ। ਰਾਤ ਨੂੰ ਮੈਂ ਘਰ ਵਾਪਸ ਆਉਣਾ 11 ਵਜੇ 12 ਵਜੇ। ਇਹ ਤੋਂ ਪਹਿਲਾਂ ਮੈਂ ਕਦੀ ਨਹੀਂ ਸੀ ਘਰ ਪਹੁੰਚਦੀ ਹੁੰਦੀ। ਮੈਨੂੰ 11-12 ਵੱਜ ਹੀ ਜਾਂਦੇ ਸੀ। ਅਗਲੇ ਦਿਨ ਫਿਰ ਮੇਰੀ ਸਵੇਰ ਨੂੰ ਬੱਤੀ ਨਾ ਹੋਣੀ, ਮੈਂ ਫਿਰ ਕੰਮ ਤੇ ਚਲ ਜਾਣਾ। ਫਿਰ 8 ਘੰਟੇ ਮਤਲਬ ਏਦਾਂ ਹੀ ਪੂਰੇ 50 ਘੰਟੇ ਹਫਤੇ ਦੇ ਕਰੀ ਜਾਣਾ ਮੈਂ ਕੰਮ। 50-55 ਕਦੀ 60 ਵੀ ਕਰਨੇ ਪੈਂਦੇ ਸੀਗੇ, ਕਿਉਂਕਿ ਕੋਈ ਹੋਰ ਹੁੰਦਾ ਨਹੀਂ ਸੀ ਕਰਨ ਲਈ। ਏਦਾਂ ਹੀ 3 ਮਹੀਨੇ ਲੰਘ ਗਏ, 4 ਮਹੀਨੇ ਲੰਘ ਗਏ। ਅਸੀਂ ਹੋਰ ਨਵੇਂ ਜਿਹੜੇ ਲੋਕ ਸੀਗੇ ਕੰਮ ਤੇ, ਅਸੀਂ ਉਹਨਾਂ ਨੂੰ ਰੱਖਣ ਲੱਗ ਗਏ। ਜਿਹੜਾ ਆਉਂਦਾ ਸੀਗਾ ਉਹਨੂੰ ਕੰਮ ਨਹੀਂ ਪਸੰਦ ਆਉਂਦਾ ਸੀ, ਉਹ ਭੱਜ ਜਾਂਦਾ ਸੀ। ਫਿਰ ਅਸੀਂ 2-3 ਜਣੇ ਨੂੰ ਹੋਰ ਰੱਖਦੇ ਸੀ, 2 ਹਫਤੇ ਲਾਉਂਦੇ ਸੀ, ਉਹ ਭੱਜ ਜਾਂਦੇ ਸੀ। ਮਤਲਬ ਜਿੰਨਾ ਚਿਰ ਅਸੀਂ 3 ਹਫਤੇ ਉਹਨਾਂ ਨੂੰ ਸਿਖਾਉਂਦੇ ਸੀ ਕਿ ਕੰਮ ਕਿੱਦਾਂ ਕਰਨਾ, ਤੀਜੇ ਹਫਤੇ ਭੱਜ ਜਾਂਦੇ ਸੀਗੇ, ਕਿਉਂਕਿ ਕੰਮ ਪੇਜ਼ਾਨ ਤੇ ਸੀਗਾ। ਪੂਰਾ ਸਾਲ ਏਦਾਂ ਹੀ ਲੰਘ ਗਿਆ। ਸਾਲ ਹੋ ਗਿਆ, ਮੇਰਾ ਸਕੂਲ ਖਤਮ ਹੋਇਆ। ਮੈਂ ਸ਼ੁਕਰ ਕੀਤਾ ਰੱਬ ਦਾ। ਜਦੋਂ ਮੈਂ ਸਕੂਲ ਖਤਮ ਕੀਤਾ ਤੇ ਸਾਡਾ ਜਿਹੜਾ ਪੀਏਦੀਨ ਏਰੀਆ ਸੀਗਾ, ਰਿਸਪੋਂਸਿਬਿਲਿਟੀ ਹੁੰਦਾ ਨਾ, ਵੀਚੇ ਜਿਹੜਾ ਹੁੰਦਾ, ਉਹ ਚੇਂਜ ਹੋ ਗਿਆ। ਪਹਿਲੇ ਵਾਲਾ ਸੀ, ਉਹਦੀ ਸਾਡੇ ਨਾਲ ਬਹੁਤ ਬਣਦੀ ਸੀ। ਉਹਨੂੰ ਮੈਂ ਕਿਹਾ ਸੀ ਮੈਨੂੰ ਵੀਕਐਂਡ ਖਾਲੀ ਦੇ ਦਿਆ ਕਰਿਓ ਤੁਸੀਂ, ਤੇ ਉਹ ਕਹਿੰਦਾ ਠੀਕ ਆ ਅਸੀਂ ਤੈਨੂੰ ਦੇ ਦਿਆ ਕਰਾਂਗੇ। ਉਸ ਤੋਂ ਬਾਅਦ ਉਹ ਚੇਂਜ ਹੋ ਗਿਆ। ਮੈਂ ਨਵਾਂ ਜਿਹੜਾ ਸੀਗਾ ਉਹਨੂੰ ਮੈਂ ਰਿਕੁਐਸਟ ਕੀਤੀ, ਮੈਂ ਕਿਹਾ ਇੱਦਾਂ ਕਰਕੇ ਮੈਂ ਆਪਣਾ ਪੈਸ਼ਨ ਫੋਲੋ ਕਰਨਾ ਚਾਹੁੰਦੀ ਹਾਂ, ਸੋ ਮੈਂ ਵੀਕਐਂਡ ਤੇ ਕੰਮ ਨਹੀਂ ਕਰ ਸਕਦੀ, ਮੈਂ ਵੀਕਐਂਡ ਤੇ ਆਪਣਾ ਦੂਸਰਾ ਕੰਮ ਕਰਨਾ ਚਾਹੁੰਦੀ ਹਾਂ। ਤੇ ਉਹ ਕਹਿੰਦਾ ਨਹੀਂ ਇੱਦਾਂ ਪੋਸੀਬਲ ਨਹੀਂ ਹੈਗਾ, ਕਿਉਂਕਿ ਤੁਸੀਂ ਆਊਟਲੈਟ ਦੇ ਵਿੱਚ ਆ, ਵੀਕਐਂਡ ਤੇ ਜ਼ਿਆਦਾ ਕੰਮ ਹੁੰਦਾ। ਫਿਰ ਜਿਹੜੇ ਨਾਲ ਦੇ ਜਿਹੜੇ ਤੇਰੇ ਕੰਮ ਕਰਦੇ ਪਏ ਆ, ਉਹਨਾਂ ਨੇ ਕਹਿਣ ਲੱਗ ਜਾਣਾ ਕਿ ਸਾਨੂੰ ਵੀ ਵੀਕਐਂਡ ਖਾਲੀ ਚਾਹੀਦਾ, ਬਲਾ ਬਲਾ ਬਲਾ। ਕੰਮ ਛੱਡਣ ਤੋਂ ਪਹਿਲਾਂ, ਕਿਉਂਕਿ ਮੇਰਾ ਕੰਟਰਾਟੋ ਇੰਡੇਟਰਮੀਨਾਟੋ ਸੀਗਾ, ਮੈਂ ਸੋਚਾਂ ਵਿੱਚ ਪੈ ਗਈ ਯਾਰ ਕਿ ਮੈਂ ਕੰਮ ਛੱਡਾਂ ਜਾਂ ਨਾ ਛੱਡਾਂ। ਕਿਉਂਕਿ ਜੇ ਮੈਂ ਕੰਮ ਛੱਡਦੀ ਹਾਂ ਤੇ ਬਾਅਦ ਚੋਂ ਜੇ ਮੇਰਾ ਮੇਕਅਪ ਦਾ ਨਾ ਚੱਲਿਆ, ਮੈਂ ਕੀ ਕਰੂੰਗੀ? ਮੈਂ ਤਾਂ ਬਿਨਾਂ ਮਤਲਬ ਪੈਸੇ ਤੋਂ ਰਹਿ ਜਾਣਾ। ਫਿਰ ਮੈਨੂੰ ਕੋਈ ਹੋਰ ਕੰਮ ਲੱਭਣਾ ਪੈਣਾ ਖੜੇ ਪੈਰਾਂ ਨਾਲ। ਤੇ ਫਿਰ ਮੈਂ ਇੰਦਰ ਨਾਲ ਗੱਲ ਕੀਤੀ, ਮੈਂ ਕਿਹਾ ਇੰਦਰ ਕਿ ਕਿੱਦਾਂ ਕਰਾਂ ਮੈਂ ਕੰਮ ਛੱਡਦਾ। ਫਿਰ ਮੈਂ ਆਪਣੇ ਡੈਡੀ ਨਾਲ ਜਾ ਕੇ ਗੱਲ ਕੀਤੀ, ਮੈਂ ਕਿਹਾ ਡੈਡੀ ਇੱਦਾਂ ਕਰਕੇ ਨਾ ਮੈਂ ਆਪਣਾ ਕੰਮ ਸਟਾਰਟ ਕਰਨਾ, ਤੇ ਮੈਂ ਕੰਮ ਛੱਡਣ ਬਾਰੇ ਸੋਚਦੀ ਪਈ। ਇੱਕ ਵਾਰ ਵੀ ਨਹੀਂ ਡੈਡੀ ਨੇ ਕਿਹਾ ਕਿ ਤੂੰ ਇੰਡੇਟਰਮੀਨਾਟੋ ਕਾਤੇ ਛੱਡਣ ਲੱਗੀ ਆ, ਤੂੰ ਪਾਗਲ ਆ, ਕੰਮ ਤਾਂ ਪਹਿਲੇ ਨਹੀਂ ਮਿਲਦੇ। ਜੇ ਡੈਡੀ ਕਹਿੰਦੇ ਤੇਰਾ ਮਨ ਕਰਦਾ ਨਾ ਛੱਡ ਦੇ ਤੂੰ, ਕੋਈ ਪ੍ਰੋਬਲਮ ਨਹੀਂ ਹੈਗੀ। ਇੰਦਰ ਨੇ ਮੈਨੂੰ ਕਿਹਾ ਕੰਮ ਛੱਡ ਦੇ, ਡੈਡੀ ਨੇ ਮੈਨੂੰ ਕਿਹਾ ਕੰਮ ਛੱਡ ਦੇ, ਮੈਂ ਕੰਮ ਛੱਡਤਾ। ਮੈਂ ਇੰਦਰ ਨੂੰ ਮੈਂ ਕਿਹਾ ਇੰਦਰ ਆਪਾਂ ਚੱਲੇ ਇੰਡੀਆ, ਮੈਂ ਨਹੀਂ ਆਉਣਾ 2-3 ਮਹੀਨੇ, ਮੈਨੂੰ ਦਿਮਾਗ ਸੈੱਟ ਕਰਨ ਦੀ ਲੋੜ ਆ, ਤੇ ਪਲੱਸ ਮੈਨੂੰ ਟਾਈਮ ਚਾਹੀਦਾ ਹੁਣ ਸੋਚਣ ਲਈ, ਕਿਉਂਕਿ ਕੋਰਸ ਵੀ ਖਤਮ ਹੋ ਗਿਆ, ਪੈਸੇ ਜਿਹੜੇ ਸੀ ਮੇਰੇ ਉਹ ਵੀ ਖਤਮ ਹੋ ਗਏ, ਜੋ ਬਜਟ ਸੀਗਾ ਮੇਰਾ। ਤੇ ਹੁਣ ਮੈਨੂੰ ਦੇਖਣਾ ਪੈਣਾ ਕਿ ਮੈਂ ਸਟਾਰਟ ਕਿੱਦਾਂ ਕਰਨਾ ਕੰਮ, ਕਿਉਂਕਿ ਉਸ ਟਾਈਮ ਮੇਰੀ ਕੋਈ ਸਹੇਲੀ ਨਹੀਂ ਸੀ ਇੱਥੇ ਸਾਡੇ ਕੋਈ ਰਿਲੇਟਿਵ, ਨਾ ਮੇਰੇ ਡੈਡੀ ਦੇ ਕੋਈ ਯਾਰ ਦੋਸਤ ਜ਼ਿਆਦਾ, ਹੈ ਨਾ ਮੇਰੇ ਕੋਈ ਦੋਸਤ ਵਗੈਰਾ ਜ਼ਿਆਦਾ। ਮੈਂ ਕਿਹਾ ਯਾਰ ਮੈਂ ਕੰਮ ਸਟਾਰਟ ਕਿੱਦਾਂ ਕਰਨਾ, ਮੈਨੂੰ ਤਾਂ ਇੱਥੇ ਕੋਈ ਜਾਣਦਾ ਹੀ ਨਹੀਂ ਹੈਗਾ। ਤੇ ਵਾਪਸ ਆਉਣਾ ਸੀ ਨਾ, ਫਿਰ ਮੈਨੂੰ ਡਰ ਲੱਗਣ ਲੱਗ ਗਿਆ। ਮੈਂ ਕਿਹਾ ਯਾਰ ਹੁਣ ਮੈਂ ਵਾਪਸ ਚੱਲੀ ਹਾਂ, ਮੈਂ ਕੰਮ ਵੀ ਛੱਡਤਾ, ਜੇ ਮੇਰਾ ਕੰਮ ਨਾ ਚੱਲਿਆ, ਮੈਨੂੰ ਕੋਈ ਜਾਣਦਾ ਵੀ ਨਹੀਂ, ਉਹ ਮੈਂ ਕੀ ਕਰੂੰਗੀ, ਹੈ ਨਾ। ਤੇ ਇਹ ਸਾਰੇ ਡਾਊਟ ਆਉਣ ਲੱਗ ਗਏ ਮੇਰੇ ਦਿਮਾਗ ਦੇ ਵਿੱਚ। ਤੇ ਮੈਂ ਇੰਦਰ ਨੂੰ ਮੈਂ ਕਿਹਾ ਇੰਦਰ ਮੈਂ ਮਹੀਨੇ ਦੀ ਟਿਕਟ ਹੋਰ ਵਧਾ ਲਾ, 3 ਮਹੀਨੇ ਤੋਂ ਮੈਂ ਪਹਿਲੇ ਸੀ ਇੰਡੀਆ। ਮੈਂ ਕਿਹਾ ਮੇਰਾ ਨਾ ਦਿਲ ਨਹੀਂ ਕਰਦਾ ਵਾਪਸ ਆਉਣ ਨੂੰ, ਬਟ ਤਾਂ ਇਹ ਲੱਗ ਰਿਹਾ ਸੀ ਉਹ ਰਿਐਲਿਟੀ, ਉਹਦੇ ਨਾਲ ਮੈਨੂੰ ਜਾ ਕੇ ਸਾਹਮਣਾ ਕਰਨਾ ਪੈਣਾ, ਹੈ ਨਾ, ਚੱਲੂਗਾ ਜਾਂ ਨਹੀਂ ਚੱਲੂਗਾ ਕੰਮ। ਇੰਦਰ ਮੈਨੂੰ ਕਹਿੰਦਾ ਹੁਣ ਤੂੰ ਬੰਦਿਆਂ ਵਾਂਗੂ ਨਾ 3 ਮਹੀਨੇ ਹੋ ਗਏ ਤੈਨੂੰ ਇੱਥੇ, ਉਹਨੂੰ ਵਾਪਸ ਆ ਜਾ। ਤੇ ਫਿਰ ਮੈਂ ਮਨ 'ਚ ਸੋਚਿਆ, ਮੈਂ ਕਿਹਾ ਯਾਰ ਜਾਣਾ ਤਾਂ ਪੈਣਾ ਹੀ ਆ ਹੁਣ, ਹੈ ਨਾ। ਫਿਰ ਫਲਾਈਟ ਲਈ ਆਪਾਂ ਫਿਰ ਦੁਬਾਰਾ ਇਟਲੀ ਆ ਗਏ।
ਫਿਰ ਮੈਂ ਕਿਹਾ ਯਾਰ ਹੁਣ ਮੈਂ ਕਿਸੇ ਨੂੰ ਨਹੀਂ ਜਾਣਦੀ, ਮੈਂ ਕਿੱਦਾਂ ਕਿਸੇ ਨੂੰ ਕਹਾਂ ਜਾ ਕੇ ਕਿ ਮੇਰੇ ਤੋਂ ਮੇਕਅਪ ਕਰਾਓ। ਤੇ ਫੋਟੋਜ਼ ਵਗੈਰਾ ਪਾਉਣੀਆਂ ਸਟਾਰਟ ਕਰਤੀਆਂ ਆਪਣੇ ਕੰਮ ਦੀਆਂ। ਫਿਰ ਮੇਰੀ ਭੈਣ ਸੀਗੀ ਤੇ ਮੈਂ ਉਹਨੂੰ ਦੀਆਂ ਮੈਂ ਮਿਹਨਤਾਂ ਕਰਨੀਆਂ, ਮੈਂ ਕਹਿਣੀ ਪਲੀਜ਼ ਮੇਰੇ ਤੋਂ ਮੇਕਅਪ ਕਰਵਾ ਲਾ ਪਲੀਜ਼, ਕਿਉਂਕਿ ਮੈਂ ਪ੍ਰੈਕਟਿਸ ਕਰਨਾ ਚਾਹੁੰਦੀ ਸੀ। ਔਰ ਜੇ ਮੈਂ ਕਿਸੇ ਦਾ ਮੇਕਅਪ ਕਰੂੰਗੀ ਤਾਂ ਮੈਂ ਇੰਸਟਾ ਤੇ ਪਾਉਂਗੀ ਤਾਂ ਲੋਕ ਦੇਖੂਗੇ ਤਾਂ ਮੈਨੂੰ ਬੁੱਕ ਕਰੂਗੇ, ਹੈ ਨਾ। ਉਹਨੂੰ ਕਹਿਣਾ ਉਹਦੀਆਂ ਮੈਂ ਮਿਹਨਤਾਂ ਕਰਨੀਆਂ, ਮੈਂ ਕਹਿਣਾ ਪਲੀਜ਼ ਮੇਰੇ ਤੋਂ ਮੇਕਅਪ ਕਰਵਾ ਲਾ। ਉਹਨੇ ਕਹਿਣਾ ਨਹੀਂ ਮੈਂ ਨਹੀਂ ਕਰਵਾਉਣਾ। ਉਹਨੇ ਕੋ ਕਰਵਾਉਂਦੀ ਨਹੀਂ ਸੀ ਮੇਰੇ ਤੋਂ ਮੇਕਅਪ, ਕਹਿਣਾ ਮੈਂ ਨਹੀਂ ਕਰਵਾਉਣਾ, ਕਿਉਂਕਿ ਮੈਨੂੰ ਸਟਾਰਟਿੰਗ ਦੇ ਵਿੱਚ 1.5 2 ਘੰਟਾ ਲੱਗ ਜਾਂਦਾ ਸੀ ਮੇਕਅਪ ਕਰਨ ਨੂੰ, ਹੈ ਨਾ। ਕਈ ਵਾਰੀ ਉਹਨੇ ਬਹਿਣਾ, ਉਹਨੇ ਮੇਕਅਪ ਕਰਾਉਂਦੀ ਨੇ ਸੋ ਜਾਣਾ, ਔਰ ਮੈਨੂੰ ਇੰਨਾ ਗੁੱਸਾ ਆਉਣਾ। ਮੈਂ ਉਹਦਾ ਆਈ ਮੇਕਅਪ ਕਰਦੀ ਹੋਣਾ, ਮੈਂ ਉਹਨੂੰ ਕਹਿਣਾ ਆਸ਼ੂ ਪਲੀਜ਼ ਅੱਖਾਂ ਖੋਲੀ, ਮੈਨੂੰ ਦਿਸਦਾ ਨਹੀਂ ਪਿਆ ਕਿੱਦਾਂ ਦਾ ਮੇਕਅਪ ਹੁੰਦਾ ਪਿਆ ਨਾ। ਉਹਨੇ ਕਹਿਣਾ ਹਾਂ ਕੀ ਆ, ਕਹਿਣਾ ਅੱਖਾਂ ਖੋਲ, ਮੈਂ ਅੱਖਾਂ ਦਾ ਮੇਕਅਪ ਕਰਨਾ। ਉਹਨੇ ਕਹਿਣਾ ਕਰ ਲਾ ਇੱਦੀ ਕਰ ਲਾ, ਹੈ ਨਾ। ਮੈਨੂੰ ਇੰਨਾ ਗੁੱਸਾ ਆਉਂਦਾ ਹੁੰਦਾ ਸੀ ਨਾ ਉਹਦੇ ਤੇ। ਫਿਰ ਹੈ ਨਾ ਇੱਕ ਵਾਰੀ ਮੈਂ ਆਪਣੇ ਭਰਾ ਨੂੰ ਫੜ ਲਿਆ, ਉਹ ਉਦੋਂ ਛੋਟਾ ਹੁੰਦਾ ਸੀ, ਤੇ ਮੈਂ ਉਹਨੂੰ ਨਾ ਮੈਂ ਕਿਹਾ ਹਰਮਨ ਮੈਂ ਨਾ ਅੱਖਾਂ ਦੇ ਮੇਕਅਪ ਦੀ ਪ੍ਰੈਕਟਿਸ ਕਰਨੀ ਆ, ਮੈਂ ਤੇਰੇ ਤੇ ਕਰ ਲਾ। ਹਾਲੇ ਮੈਂ ਬਰਸ਼ ਲੈ ਕੇ ਹਾਲੇ ਮੈਂ ਓਮਬ੍ਰੇਤੋ ਨਾ ਬਸ ਉਹਨੂੰ ਡਿਪ ਕੀਤਾ ਤੇ ਮੈਂ ਉਹਦੀ ਅੱਖਾਂ ਤੇ ਲਾਇਆ, ਲਾਰੇ ਕਰਨ ਲੱਗ ਗਿਆ। ਉਹ ਕਹਿੰਦਾ ਮੀ ਬਰੂਚਾ ਮੀ ਬਰੂਚਾ ਮੀ ਬਰੂਚਾ। ਮੈਨੂੰ ਇੰਨਾ ਗੁੱਸਾ ਆਇਆ ਉਹਦੇ ਤੇ ਕਿ ਤੇਰੇ ਕਿੱਦਾਂ ਬਰੂਚਾਰੇ ਹੋ ਸਕਦਾ, ਹਾਲੇ ਤਾਂ ਮੈਂ ਕੁਛ ਸਟਾਰਟ ਹੀ ਨਹੀਂ ਕੀਤਾ ਮੇਕਅਪ ਕਰਨਾ ਤੇਰੀਆਂ ਅੱਖਾਂ ਦੇ ਉੱਤੇ, ਹੈ ਨਾ। ਮੀ ਬਰੂਚਾ ਮੈਂ ਘਰਦਾ ਤਾਂ ਮੈਨੂੰ ਪਤਾ ਲੱਗ ਗਿਆ ਇਹਨਾਂ ਦੇ ਹਾਲੇ ਚੱਲ ਐ ਨਹੀਂ ਮੇਰੇ ਤੋਂ ਮੇਕਅਪ ਕਰਵਾਉਣ ਦੇਣਾ। ਫਿਰ ਮੈਂ ਬਾਅਦ ਵਿੱਚ ਕਦੀ ਕਿਸੇ ਕੁੜੀ ਨੂੰ ਕਹਿ ਦੇਣਾ ਮੇਰੀ ਮਾਡਲ ਬਣਨਾ ਤੁਸੀਂ, ਤੇ ਉਹਨੇ ਜੇ ਅੱਗੇ ਹਾਂ ਕਰ ਦਿੰਦੀ ਸੀ ਫਿਰ ਮੈਂ ਉਹਦਾ ਮੇਕਅਪ ਕਰਕੇ ਉਹਦੀਆਂ ਫੋਟੋਆਂ ਪਾ ਦੇਣੀਆਂ। ਮੈਨੂੰ ਲੱਗਦਾ ਮੈਂ ਸਿਰਫ ਸਟਾਰਟਿੰਗ 'ਚ ਸਿਰਫ 2 ਮਾਡਲਾਂ ਤੇ ਹੀ ਕੀਤਾ ਹੋਣਾ ਮੇਕਅਪ। ਮੈਨੂੰ ਆਪਣੇ ਆਪ ਹੀ ਕੰਮ ਹੋਣ ਲੱਗ ਗਿਆ, ਹੌਲੀ ਹੌਲੀ ਮੇਰਾ ਕੰਮ ਬਹੁਤ ਵਧੀਆ ਚੱਲ ਪਿਆ। ਤਕਰੀਬਨ ਸਾਰੇ ਹੀ ਮੈਨੂੰ ਜਾਣਦੇ ਸੀਗੇ ਮੈਂ ਮੇਕਅਪ ਆਰਟਿਸਟ ਹਾਂ। ਔਰ ਮੈਂ ਤੁਹਾਨੂੰ ਇੱਕ ਗੱਲ ਸੱਚੀ ਦੱਸਾਂ, ਜੇ ਤੁਸੀਂ ਕੰਮ ਕੁਆਲਿਟੀ ਦਾ ਕਰਦੇ ਪਏ ਆ, ਕੰਮ ਵਧੀਆ ਕਰਦੇ ਪਏ ਆ, ਤੇ ਤੁਹਾਡਾ ਬੋਲਣ ਦਾ ਤਰੀਕਾ ਕਲਾਇੰਟ ਦੇ ਨਾਲ ਵਧੀਆ ਆ, ਹੈ ਨਾ, ਤੁਸੀਂ ਕੋਈ ਵੀ ਕੰਮ ਸਟਾਰਟ ਕਰ ਲਓ। ਮੇਰੇ ਖਿਆਲ ਦੇ ਵਿੱਚ ਕੋਈ ਵੀ ਕੰਮ ਸਟਾਰਟ ਕਰ ਲਓ ਤੁਸੀਂ, ਤੁਹਾਡਾ ਚੱਲਣਾ ਹੀ ਆ। ਭਾਵੇਂ ਤੁਸੀਂ ਸਿਰਫ ਜੁੱਤੀਆਂ ਪੋਲਿਸ਼ ਕਰਨ ਦਾ ਕੰਮ ਸਟਾਰਟ ਕਰ ਦਿਓ, ਜੇ ਤੁਹਾਡੇ ਕੰਮ 'ਚ ਕੁਆਲਿਟੀ ਹੈਗੀ ਆ, ਤੁਹਾਡਾ ਬੋਲਣ ਦਾ ਤਰੀਕਾ ਵਧੀਆ, ਤੁਹਾਨੂੰ ਕਲਾਇੰਟ ਨੂੰ ਹੈਂਡਲ ਕਰਨਾ ਆਉਂਦਾ, ਤੁਹਾਡਾ ਉਹ ਕੰਮ ਵੀ ਤੁਹਾਨੂੰ ਹਜ਼ਾਰਾਂ ਰੁਪਏ ਲੈ ਕੇ ਆਊਗਾ। ਮੇਰੀ ਮਤਲਬ ਇਹ ਸੋਚ ਆ, ਮੈਂ ਇਹ ਮੰਨਦੀ ਹਾਂ ਕੰਮ 'ਚ ਪਰ ਮਿਹਨਤ ਕਰਨੀ ਪੈਂਦੀ ਆ ਬਹੁਤ ਜ਼ਿਆਦਾ, ਸਪੈਸ਼ਲੀ ਸਟਾਰਟਿੰਗ 'ਤੇ ਬਹੁਤ ਮਿਹਨਤ ਕਰਨੀ ਪੈਂਦੀ ਆ। ਇਹ ਜਿਹੜਾ ਕੋਰਸ ਆ ਉਹ ਮੈਂ ਕੀਤਾ ਆ BCM ਮਿਲਾਨੋ ਤੋਂ, ਤੇ ਮੈਂ ਕੀਤਾ ਸੀਗਾ ਕੋਰਸ ਫੋਟੋਗ੍ਰਾਫੀ ਕੋ ਕੀਤਾ ਸੀਗਾ ਮੈਂ, 1 ਸਾਲ ਦਾ ਸੀਗਾ। ਮੈਨੂੰ ਕੋਸਟ ਬਿਲਕੁਲ ਵੀ ਯਾਦ ਨਹੀਂ ਹੈਗੀ ਉਹਦੀ। ਤੇ BCM ਦੇ ਪਲੱਸ ਪੁਆਇੰਟ ਕੀ ਆ, ਉੱਥੋਂ ਮੈਂ ਬਹੁਤ ਕੁਝ ਸਿੱਖਿਆ ਆ। ਇਟਾਲੀਅਨ ਸਕੂਲ ਆ, ਇਟਾਲੀਅਨ ਨਾਲ ਹੀ ਆ, ਔਰ ਇਟਾਲੀਅਨ ਸਾਰਿਆਂ ਦੇ ਸਕਿਨ ਦੇ ਵਿੱਚ ਤੇ ਆਪਣੀ ਸਕਿਨ ਦੇ ਕਲਰ ਦੇ ਵਿੱਚ ਬਹੁਤ ਫਰਕ ਹੁੰਦਾ। ਸੋ ਜਦੋਂ ਮੈਂ ਸਕੂਲ ਜਾਂਦੀ ਸੀ ਤਾਂ ਮੈਨੂੰ ਸਾਰਾ ਕੁਝ ਜਿਨ੍ਹਾਂ ਦੀ ਸਕਿਨ ਟੋਨ ਆਪਣੇ ਨਾਲ ਨਹੀਂ ਮੈਚ ਕਰਦੀ ਉਹਨਾਂ 'ਤੇ ਸਿਖਾਇਆ ਗਿਆ। ਔਰ ਇਨਫੈਕਟ ਮੇਰੇ ਜਿਹੜੇ ਮਾਡਲ ਹੁੰਦੇ ਸੀਗੀਆਂ ਮੇਰੇ ਕੋਲੇਗੇ ਹੀ ਹੁੰਦੇ ਸੀ ਕੰਮ ਵਾਲੇ ਨਾ, ਕਹਿੰਦੇ ਕੋਈ ਵੀ ਇੰਡੀਅਨ ਨਹੀਂ ਸੀ, ਸਾਰੇ ਇਟਾਲੀਅਨ ਹੀ ਸੀਗੇ। ਉਸ ਤੋਂ ਬਾਅਦ ਜਦੋਂ ਮੈਂ ਕੋਰਸ ਖਤਮ ਕਰਤਾ ਤੇ ਮੈਂ ਇੱਕਦਮ ਹੀ ਜਦੋਂ ਮੈਨੂੰ ਇੰਡੀਅਨ ਟੋਨ 'ਤੇ ਕੰਮ ਕਰਨਾ ਪਿਆ, ਸਪੈਸ਼ਲੀ ਡਾਰਕ ਸਰਕਲ 'ਤੇ ਪਿਗਮੈਂਟੇਸ਼ਨ 'ਤੇ, ਮੇਰੇ ਲਈ ਉਹ ਵਾਲੀ ਚੀਜ਼ ਬਹੁਤ ਔਖੀ ਸੀ, ਕਿਉਂਕਿ ਉਹ ਤਾਂ ਸਾਨੂੰ ਸਕੂਲ ਸਿਖਾਈ ਨਹੀਂ ਗਈ, ਸਾਨੂੰ ਸਕੂਲ ਦੱਸੀ ਨਹੀਂ ਗਈ ਇਹ ਵਾਲੀ ਚੀਜ਼। ਔਰ ਉਦੋਂ ਮੈਨੂੰ ਫੀਲ ਹੋਣ ਲੱਗ ਗਿਆ ਕਿ ਯਾਰ ਸ਼ਾਇਦ ਮੈਂ ਗਲਤੀ ਕਰ ਲਈ ਇੱਥੇ ਕੋਰਸ ਕਰਕੇ, ਮੈਨੂੰ ਲੋੜ ਆ ਮੇਨ ਚੀਜ਼ਾਂ ਜਾਣਨ ਦੀ, ਕਵਰ ਕਰਨ ਦੇ ਲਈ, ਉਹ ਤਾਂ ਇਹਨਾਂ ਨੇ ਮੈਨੂੰ ਸਿਖਾਇਆ ਹੀ ਨਹੀਂ ਹੈਗਾ। ਫਿਰ ਮੈਂ ਬਾਅਦ ਵਿੱਚ ਪ੍ਰੈਕਟਿਸ ਕਰਨੀ ਸਟਾਰਟ ਕੀਤੀ, ਕਾਫੀ ਪਤਾ ਲੱਗ ਗਿਆ ਕਿ ਕਿੱਦਾਂ ਮੈਂ ਪਿਗਮੈਂਟੇਸ਼ਨ ਸਕਿਨ 'ਤੇ ਕੰਮ ਕਰ ਸਕਦੀ ਹਾਂ, ਡਾਰਕ ਸਰਕਲ ਕਿੱਦਾਂ ਕਵਰ ਕਰ ਸਕਦੇ ਹਾਂ। ਇਨ ਵਿੱਚ ਅਕੁੰਚਾਤੂਰੇ ਵਗੈਰਾ ਓਕੇ ਸੀਗੇ, ਕਿਉਂਕਿ ਬ੍ਰਾਈਡਲ ਬਨ ਵਗੈਰਾ ਕੁਛ ਨਹੀਂ ਸਿਖਾਏ ਉਹਨਾਂ ਨੇ ਸਾਰੇ ਨਾਰਮਲ ਜੋ ਹੇਅਰ ਸਟਾਈਲ ਹੁੰਦੇ ਆ ਨਾ, ਉਹ ਥੋੜ੍ਹੇ ਜਿਹੇ ਵਧੀਆ ਬਟ ਨਾਰਮਲ, ਬਟ ਫੋਨ ਵਗੈਰਾ ਨਾਲ ਜੋ ਉਹਨਾਂ ਨੇ ਚੀਜ਼ਾਂ ਸਿਖਾਈਆਂ, ਵੋਲੀਅਮ ਕਿੱਦਾਂ ਦੇਣਾ ਆ, ਸਫਾਈ ਕਿੱਦਾਂ ਰੱਖਣੀ ਵਾਲੇ ਦੀ, ਇੱਦਾਂ ਇਹ ਵਾਲੀਆਂ ਚੀਜ਼ਾਂ ਮੈਨੂੰ ਬਹੁਤ ਵਧੀਆ ਲੱਗੀਆਂ। ਜਦੋਂ ਮੈਂ ਸਕੂਲ ਖਤਮ ਕੀਤਾ ਮੈਂ ਬਹੁਤ ਜ਼ਿਆਦਾ ਸੋਦੀਸਫਾਤਾ ਨਹੀਂ ਸੀ, ਬਟ ਮੇਰੇ ਖਿਆਲ ਦੇ ਵਿੱਚ ਸਹੀ ਵੀ ਆ, ਕਿਉਂਕਿ ਮੈਂ ਪ੍ਰੋਵੇ ਕਰਕੇ ਚੀਜ਼ਾਂ ਸਿੱਖੀਆਂ ਤੇ ਉਹ ਵਾਲੀ ਚੀਜ਼ਾਂ ਨੇ ਮੈਨੂੰ ਬਹੁਤ ਜਲਦੀ ਮਿਲਿਓਰਾਰੇ ਕੀਤਾ। ਇਨਫੈਕਟ ਜਦੋਂ ਮੈਨੂੰ ਕੁੜੀਆਂ ਮੈਸੇਜ ਕਰਦੀਆਂ ਆ ਕਿ ਅਸੀਂ ਉੱਥੇ ਸਕੂਲ ਕੀਤਾ ਆ ਬਟ ਸਾਨੂੰ ਡਰ ਲੱਗਦਾ, ਸਾਨੂੰ ਕੰਮ ਨਹੀਂ ਕਰਨਾ ਆਉਂਦਾ, ਸਪੈਸ਼ਲੀ ਆਪਣੇ ਸਕਿਨ 'ਤੇ ਕੰਮ ਨਹੀਂ ਕਰਨਾ ਆਉਂਦਾ ਉਹਨਾਂ ਨੂੰ, ਮੈਂ ਉਹਨਾਂ ਦੀ ਇਹ ਗੱਲ ਚੰਗੀ ਤਰ੍ਹਾਂ ਸਮਝਦੀ ਹਾਂ, ਕਿਉਂਕਿ ਜਦੋਂ ਮੈਂ ਨਿਕਲੀ ਸੀਗੀ ਮੈਂ ਵੀ ਸੇਮ ਹੀ ਸਿਚੁਏਸ਼ਨ ਦੇ ਵਿੱਚ ਸੀ ਹੁਣ ਆਪਣੇ ਕਲਾਇੰਟਸ ਦੇ ਨਾਲ। ਬਟ ਟੱਚਵੁੱਡ ਮੇਰੇ ਜਿਹੜੇ ਕਲਾਇੰਟ ਆ ਹਮੇਸ਼ਾ ਤੋਂ ਪਤਾ ਨਹੀਂ ਰੱਬ ਦਾ, ਮੈਨੂੰ ਕਦੀ ਲੱਗਦਾ ਕਿ ਮੈਂ ਬਹੁਤ ਲੱਕੀ ਆ ਇਸ ਚੀਜ਼ ਦੇ ਵਿੱਚ, ਮੇਰੇ 'ਤੇ ਹੈ ਨਾ ਰੱਬ ਦਾ ਕਹਿ ਲਓ, ਯੂਨੀਵਰਸ ਦਾ ਕਹਿ ਲਓ, ਬਹੁਤ ਹੱਥ ਆ। ਮੈਂ ਕਦੀ ਵੀ ਕੋਈ ਵੀ ਚੀਜ਼ ਜਦੋਂ ਮੈਂ ਕਰਨ ਬਾਰੇ ਸੋਚਦੀ ਹਾਂ ਜਾਂ ਕੀਤੀ ਆ ਨਾ, ਮੈਨੂੰ ਹਮੇਸ਼ਾ ਬਹੁਤ ਵਧੀਆ ਚੱਲੀ ਆ, ਨਜ਼ਰ ਨਹੀਂ ਲਾਉਣੀ ਹੁਣ ਮੇਰੇ 'ਤੇ ਕਿਸੇ ਨੇ, ਬਟ ਹਮੇਸ਼ਾ ਬਹੁਤ ਵਧੀਆ ਚੱਲੀ ਆ। ਸ਼ਾਇਦ ਕਦੀ ਮੈਂ ਸੋਚਦੀ ਹਾਂ ਬੈਠ ਕੇ ਕਿ ਨਹੀਂ ਇਕੱਲਾ ਯੂਨੀਵਰਸ ਦਾ ਹੱਥ ਨਹੀਂ ਹੈਗਾ, ਸ਼ਾਇਦ ਮੈਂ ਵੀ ਬਹੁਤ ਮਿਹਨਤੀ ਹਾਂ, ਮੈਂ ਕੋਈ ਵੀ ਚੀਜ਼ ਕਰਨੀ ਆ ਮੈਂ ਉਹਦੇ ਵਿੱਚ ਬਹੁਤ ਮਿਹਨਤ ਕਰਦੀ ਹਾਂ ਪਹਿਲਾਂ, ਤੇ ਫਿਰ ਉਹਨੂੰ ਸਟਾਰਟ ਕਰਦੀ ਹਾਂ ਕਰਨਾ। ਔਰ
ਮੈਨੂੰ ਪਤਾ ਕਿ ਜਦੋਂ ਇੱਕ ਬੰਦਾ ਮਿਹਨਤ ਕਰਦਾ ਬਹੁਤ ਜ਼ਿਆਦਾ ਹੈ ਨਾ, ਤੇ ਉਹਨੂੰ ਉਸ ਚੀਜ਼ ਦਾ ਫਲ ਮਿਲਦਾ ਹੀ ਆ। ਮੇਰਾ ਸ਼ਾਇਦ ਪਲੱਸ ਪੁਆਇੰਟ ਇਹ ਹੈ, ਕੋਈ ਵੀ ਚੀਜ਼ ਮੈਂ ਸਿੱਖਣੀ ਹੈ ਨਾ ਨਵੀਂ, ਮੈਂ ਉਹਦੇ ਵਿੱਚ ਕਾਫੀ ਮਿਹਨਤ ਕਰਦੀ ਹਾਂ ਤੇ ਐਟ ਦ ਐਂਡ ਫਿਰ ਮੈਨੂੰ ਰਿਜ਼ਲਟ ਮਿਲ ਜਾਂਦਾ ਆ। ਕਿਸਮਤ ਵੱਲੋਂ ਵੀ ਮੈਂ ਟੱਚਵੁੱਡ, ਮੈਂ ਆਪਣੇ ਆਪ ਨੂੰ ਬਹੁਤ ਲੱਕੀ ਮੰਨਦੀ ਹਾਂ, ਕਿਉਂਕਿ ਜਦੋਂ ਮੈਂ ਕੰਮ ਸਟਾਰਟ ਕੀਤਾ ਸੀ ਨਾ, ਇੱਕਦਮ ਹੀ ਸਾਰੇ ਮੈਨੂੰ ਜਾਣਨ ਲੱਗ ਗਏ ਸੀਗੇ। ਸਾਰੇ ਮੈਨੂੰ ਇੰਨੇ ਮੈਸੇਜ ਕਰਦੇ ਹੁੰਦੇ ਸੀਗੇ ਕਿ ਤੂੰ ਇੰਨਾ ਸੋਹਣਾ ਕੰਮ ਕਰਦੀ ਆ। ਔਰ ਮੈਨੂੰ ਹੈ ਨਾ ਅੱਜ ਤੱਕ ਕਦੀ ਵੀ ਕੋਈ ਕਲਾਇੰਟ ਇੱਦਾਂ ਦਾ ਨਹੀਂ ਮਿਲਿਆ ਹੈਗਾ ਜਿਹਨੇ ਮੇਰੇ ਨਾਲ ਮਿਸਬਿਹੇਵ ਕੀਤਾ ਹੋਵੇ। ਮੈਨੂੰ ਹਮੇਸ਼ਾ ਉਹਨਾਂ ਲੋਕਾਂ ਨੇ ਹੀ ਬੁੱਕ ਕੀਤਾ ਆ ਜਿਹੜੇ ਮੇਰੀ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਆ, ਜਿਹੜੇ ਮੇਰੇ ਕੰਮ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਜਿਨ੍ਹਾਂ ਨੂੰ ਮੇਰੇ ਤੇ ਬਹੁਤ ਜ਼ਿਆਦਾ ਯਕੀਨ ਆ, ਮੇਰੇ ਕੰਮ ਤੇ ਬਹੁਤ ਯਕੀਨ ਆ। ਇਨਫੈਕਟ ਜਦੋਂ ਮੈਨੂੰ ਕੋਈ ਕਹਿੰਦਾ ਹੈ ਨਾ ਕਿ ਤੇਰੇ ਕੰਮ ਦਾ ਪਲੱਸ ਪੁਆਇੰਟ ਕੀ ਆ, ਮਾਈਨਸ ਪੁਆਇੰਟ ਕੀ ਆ, ਮਾਈਨਸ ਪੁਆਇੰਟ ਬਸ ਇੱਕ ਇਹੀ ਆ, ਸਵੇਰ ਨੂੰ ਜਿਹੜਾ 1 ਵਜੇ 2 ਵਜੇ ਉੱਠ ਕੇ ਜਾਣਾ ਪੈਂਦਾ ਕੰਮ ਤੇ। ਪਰ ਸਹੀ ਆ, ਇੰਨਾ ਵਧੀਆ ਕੰਮ ਆ, ਇੰਨੇ ਵਧੀਆ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਦਾ ਆ, ਜਾਣਨ ਦਾ ਮੌਕਾ ਮਿਲਦਾ ਆ। ਇੰਨੀਆਂ ਕੁੜੀਆਂ ਦੇ ਐਕਸਪੀਰੀਅੰਸ ਉਹ ਸ਼ੇਅਰ ਕਰਦੀਆਂ ਸਵੇਰ ਨੂੰ ਸਾਡੇ ਨਾਲ, ਉਹਨਾਂ ਦੀਆਂ ਗੱਲਾਂ ਸੁਣਨੀਆਂ ਵੀ ਵਧੀਆ ਲੱਗਦੀਆਂ ਆ। ਸੋ ਮੇਰਾ ਕੰਮ, ਮੈਂ ਕਹਿੰਦੀ ਹੁੰਦੀ, ਬਹੁਤ ਵਧੀਆ ਆ। ਮੈਨੂੰ ਨਹੀਂ ਲੱਗਦਾ ਮੇਰਾ ਇਸ ਤੋਂ ਵਧੀਆ ਕੰਮ ਕੋਈ ਮੈਂ ਕਰ ਸਕਦੀ ਹਾਂ। ਇਨਫੈਕਟ ਪਹਿਲਾਂ ਜਦੋਂ ਮੈਂ ਕੋਈ ਕੰਮ ਕਰਦੀ ਸੀ ਨਾ, ਮੈਂ ਸਾਲ ਕੁ ਕਰਦੀ ਸੀ, ਮੈਂ ਬੋਰ ਹੋ ਜਾਂਦੀ ਸੀ। ਬਟ ਹੁਣ ਮੈਨੂੰ 5-6 ਸਾਲ ਹੋ ਗਏ ਮੈਨੂੰ ਇਸ ਲਾਈਨ ਦੇ ਵਿੱਚ, ਤੇ ਅੱਜ ਤੱਕ ਮੈਂ ਕਦੀ ਬੋਰ ਨਹੀਂ ਹੋਈ ਇਸ ਕੰਮ ਤੋਂ। ਥੱਕ ਜਾਂਦੀ ਹਾਂ ਮੈਂ ਕਦੀ ਕਦੀ, ਜਦੋਂ ਕਿੰਨੇ ਮੇਕਅਪ ਹੁੰਦੇ ਆ ਇੱਕ ਦਿਨ ਦੇ ਵਿੱਚ, ਬਟ ਮੈਂ ਕਦੀ ਵੀ ਜਿੱਦਾਂ ਬੋਰ ਨਹੀਂ ਹੋਈ ਕਿ ਮੈਂ ਇਹ ਨਹੀਂ ਕੰਮ ਕਰਨਾ ਚਾਹੁੰਦੀ। ਮੇਰਾ ਕੰਮ ਸੱਚੀ ਮੈਨੂੰ ਬਹੁਤ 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 ਜ਼ਿਆਦਾ ਪਸੰਦ ਆ। ਮੈਨੂੰ ਮੇਰੇ ਕਲਾਇੰਟ ਬਹੁਤ ਜ਼ਿਆਦਾ ਪਸੰਦ ਆ। ਮੈਨੂੰ ਲੱਗਦਾ ਕਿ ਮੈਂ ਪੂਰਾ ਟੌਪਿਕ ਕਵਰ ਕਰ ਲਿਆ ਆ। ਇਹ ਤੁਹਾਨੂੰ ਸਾਰੀਆਂ ਡਿਟੇਲਸ ਦੱਸਦੀ ਹਾਂ, ਤੁਹਾਨੂੰ ਮੈਂ ਆਪਣਾ ਐਕਸਪੀਰੀਅੰਸ ਵੀ ਦੱਸਦਾ ਆ, ਕਿਉਂਕਿ ਕਦੀ ਕਦੀ ਪਤਾ ਕੀ ਹੁੰਦਾ ਆ, ਜੇ ਮੈਂ ਸਿੱਧਾ ਡਾਇਰੈਕਟ ਸਟਾਰਟ ਕਰਦੀ ਕਿ ਮੈਂ ਮਿਲਾਨ ਗਈ, ਮੈਂ ਉੱਥੇ ਆ ਕੋਰਸ ਕਰਨਾ ਸਟਾਰਟ ਕੀਤਾ, ਫਿਰ ਮੈਂ ਕੋਰਸ ਖਤਮ ਕੀਤਾ ਤੇ ਬਸ ਗੱਲ ਖਤਮ, ਤੁਹਾਨੂੰ ਨਾ ਸਮਝ ਨਹੀਂ ਸੀ ਆਣੀ ਕਿ ਐਟ ਦ ਐਂਡ ਇਹ ਛੋਟਾ ਜਿਹਾ ਬਿਜ਼ਨਸ ਆ ਮੇਰਾ, ਮੇਕਅਪ ਆਰਟਿਸਟ ਦਾ, ਬਹੁਤ ਵੱਡਾ ਬਿਜ਼ਨਸ ਨਹੀਂ ਹੈਗਾ। ਬਟ ਇਹ ਚਲਾਉਣ ਲਈ ਵੀ ਇੱਕ ਬੰਦੇ ਦੀ ਕਿੰਨੀ ਮਿਹਨਤ ਲੱਗਦੀ ਹੈ ਉਹਦੇ ਪਿੱਛੇ। ਕਿੱਦਾਂ ਕੋਰਸ ਕਰਨਾ ਸਟਾਰਟ ਕੀਤਾ, ਕਿੱਦਾਂ ਮੈਂ ਚੀਜ਼ਾਂ ਚੇਂਜ ਕੀਤੀਆਂ, ਕਿੱਦਾਂ ਮੈਨੂੰ ਇਹ ਆਈਡੀਆ ਆ, ਮੈਂ ਚਾਹੁੰਦੀ ਸੀ ਮੈਂ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂ। ਹੁਣ ਜਦੋਂ ਮੈਂ ਤੁਹਾਨੂੰ ਇਹ ਵਾਲਾ ਐਕਸਪੀਰੀਅੰਸ ਆਪਣਾ ਦੱਸ ਰਹੀ ਸੀ ਨਾ, ਮੇਰੇ ਦਿਮਾਗ ਦੇ ਵਿੱਚ ਗੱਲਾਂ ਆਉਣ ਲੱਗ ਗਈਆਂ ਜਿਹੜੀਆਂ ਸ਼ਾਇਦ ਮੈਂ ਬਹੁਤ ਸਾਲਾਂ ਤੋਂ ਸੋਚਦੀ ਨਹੀਂ ਪਈ, ਹੈ ਨਾ। ਤੇ ਮੇਰਾ ਦਿਲ ਜਿੱਦਾਂ ਧੱਕ ਧੱਕ ਕਰਨ ਲੱਗ ਗਿਆ, ਕਿਉਂਕਿ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਤਾਂ ਮੈਨੂੰ ਖੁਦ ਨੂੰ ਵੀ ਫੀਲ ਹੋ ਰਿਹਾ ਕਿ ਯਾਰ ਸੱਚੀ ਮੈਂ ਇੰਨਾ ਕੁਝ ਕੀਤਾ, ਮਤਲਬ ਮੈਂ ਇੰਨਾ ਸਟਰਗਲ ਕੀਤਾ, ਕਿੱਥੇ ਮੈਨੂੰ ਡਰ ਵੀ ਲੱਗਿਆ ਸੀ ਇੰਨਾ, ਫਿਰ ਮੈਂ ਆਪਣਾ ਕੰਮ ਚਲਾਇਆ ਵੀ ਆ, ਔਰ ਅੱਜ ਮੈਂ ਵਧੀਆ ਮੁਕਾਮ ਤੇ ਖੜੀ ਆ, ਲੋਕੀ ਰਿਸਪੈਕਟ ਵੀ ਇੰਨੀ ਦਿੰਦੇ ਆ। ਖੁਸ਼ੀ ਵੀ ਹੋ ਰਹੀ ਹੈ ਕਿ ਮੈਂ ਆਪਣੇ ਪਾਸਟ ਨੂੰ, ਆਪਣੀਆਂ ਚੀਜ਼ਾਂ ਨੂੰ ਦੁਬਾਰਾ ਤੋਂ ਸੋਚ ਰਹੀ ਹਾਂ ਤੇ ਦੇਖ ਰਹੀ ਹਾਂ ਪਿੱਛੇ ਮੁੜ ਕੇ ਕਿ ਵਾਓ ਕਿਰਨ, ਤੂੰ ਕਿੰਨੀ ਵਧੀਆ ਚੀਜ਼ ਅਚੀਵ ਕੀਤੀ ਆ, ਜੋ ਕਿ ਹਮੇਸ਼ਾ ਤੋਂ ਤੂੰ ਸੋਚਦੀ ਸੀਗੀ। ਆਪਾਂ ਨੂੰ ਹਰ ਛੋਟੇ ਜੋ ਚੀਜ਼ਾਂ ਆਪਾਂ ਅਚੀਵ ਕਰਦੇ ਆ ਨਾ, ਸ਼ੁਕਰੀਆ ਕਰਨਾ ਚਾਹੀਦਾ, ਚਾਹੇ ਉਹ ਅਚੀਵਮੈਂਟਸ ਛੋਟੀਆਂ ਕਿਉਂ ਨਾ ਹੋਣ। ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਮੈਂ ਵੀ ਸ਼ਾਇਦ ਉਹਨਾਂ 'ਚੋਂ ਇੱਕ ਹਾਂ। ਆਪਾਂ ਹੈ ਨਾ, ਜਦੋਂ ਕੁਝ ਅਚੀਵ ਕਰਦੇ ਆ ਆਪਣੀ ਲਾਈਫ ਦੇ ਵਿੱਚ, ਆਪਾਂ ਕਿ ਠੀਕ ਆ, ਓਕੇ ਆ, ਤੇ ਆਪਾਂ ਦੂਸਰੇ ਬੰਦੇ ਵੱਲ ਦੇਖਦੇ ਰਹੀਦਾ ਕਿ ਉਹਨੇ ਜ਼ਿਆਦਾ ਅਚੀਵ ਕਰ ਲਿਆ ਸਾਡੇ ਤੋਂ, ਅਸੀਂ ਤਾਂ ਕੁਝ ਵੀ ਨਹੀਂ ਅਚੀਵ ਕੀਤਾ, ਹੈ ਨਾ। ਬਟ ਮੇਰੇ ਖਿਆਲ ਦੇ ਵਿੱਚ ਕਿਤੇ ਆਪਾਂ ਨੂੰ ਬੈਠ ਕੇ ਆਪਣੇ ਖੁਦ ਨਾਲ ਬੈਠਣਾ ਚਾਹੀਦਾ, ਸੋਚਣਾ ਚਾਹੀਦਾ, ਤੇ ਆਪਣੇ ਖੁਦ ਨੂੰ ਵੀ ਇੱਦਾਂ ਇੱਕ ਵਾਰੀ ਇੱਦਾਂ ਕਲੈਪ ਕਰਨੀ ਚਾਹੀਦੀ ਕਿ ਬਹੁਤ ਬਹੁਤ ਵਧੀਆ ਕੀਤਾ ਤੂੰ, ਇਹ ਜੋ ਵੀ ਤੂੰ ਅਚੀਵ ਕੀਤਾ ਆ, ਇਹਦੇ ਪਿੱਛੇ ਤੂੰ ਬਹੁਤ ਮਿਹਨਤ ਕੀਤੀ ਆ। ਦੂਸਰਿਆਂ ਦੇ ਨਾਲ ਆਪਾਂ ਨੂੰ ਕੰਪੇਅਰ ਖੁਦ ਨੂੰ ਘੱਟ ਕਰਨਾ ਚਾਹੀਦਾ ਆ। ਇਹ ਸਾਰੇ ਟੌਪਿਕ ਦੇ ਨਾਲ ਅੱਜ ਦਾ ਜਿਹੜਾ ਪੋਡਕਾਸਟ ਆ ਮੈਂ ਖਤਮ ਕਰਨ ਲੱਗੀ ਹਾਂ। ਹੋਪ ਕਿ ਤੁਹਾਨੂੰ ਇਹ ਵਾਲਾ ਪੋਡਕਾਸਟ ਪਸੰਦ ਆਇਆ ਹੋਊਗਾ, ਤੇ ਆਪਾਂ ਮਿਲਦੇ ਹਾਂ ਨੈਕਸਟ ਪੋਡਕਾਸਟ ਦੇ ਵਿੱਚ। ਮੈਨੂੰ ਦੱਸਿਓ ਤੁਸੀਂ ਕਿਸ ਟੌਪਿਕ ਤੇ ਗੱਲ ਕਰਨਾ ਚਾਹੁੰਦੇ ਆ, ਤੇ ਫਿਰ ਮੈਂ ਉਸ ਟੌਪਿਕ ਤੇ ਗੱਲ ਕਰੂੰਗੀ ਤੁਹਾਡੇ ਸਾਰਿਆਂ ਦੇ ਨਾਲ। ਥੈਂਕ ਯੂ ਤੁਹਾਡਾ ਬਹੁਤ ਬਹੁਤ। ਹੋਪ ਕਿ ਤੁਸੀਂ ਬੋਰ ਨਾ ਹੋਵੋ ਮੇਰੀਆਂ ਗੱਲਾਂ ਸੁਣ ਕੇ। ਬਾਏ।